एएनबी न्यूज़ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਨਾਜ਼ੁਕ ਮੁੱਦੇ ਤੇ ਚਰਚਾ ਕਰਾਂਗੇ ਕਿਉਂਕਿ ਇੱਕ ਵਿਦੇਸ਼ਾਂ ਤੋਂ ਇੱਕ ਲਗਾਤਾਰ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਖਾਲਿਸਤਾਨ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਇਥੋਂ ਤੱਕ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜਾ 14 15 16 ਮਤਲਬ 3 ਦਿਨਾਂ ਦੇ ਵਿੱਚ ਲਾਲ ਕਿਲੇ ਤੇ ਝੰਡਾ ਲਹਰਾਊਗਾ ਤੇ ਉਹਨੂੰ ਅਮਰੀਕਾ ਦੇ ਪੈਸਿਆਂ ਦੇ ਨਾਲ ਤੋਲਿਆ ਜਾਊਗਾ। ਤੇ ਉਹ ਜਿਹੜੀ ਸ਼ੁਰੂਆਤ ਆ ਪੰਜਾਬ ਦੇ ਮੋਗਾ ਤੋਂ ਹੀ ਆ, ਜਿਹੜਾ ਮੋਗਾ ਹਮੇਸ਼ਾ ਹੀ ਚਰਚਾ ਦੇ ਵਿੱਚ ਰਿਹਾ। ਤੇ ਉੱਥੇ ਕੁਝ ਲੋਕਾਂ ਵੱਲੋਂ ਜਿੱਥੇ ਡੀਸੀ ਜਾਂ ਐਸਐਸਪੀ ਬੈਠਦੇ ਨੇ ਉੱਥੇ ਦੇਸ਼ ਦਾ ਤਿਰੰਗਾ ਉਤਾਰ ਕੇ ਕੇਸਰੀ ਝੰਡਾ ਲਹਰਾਇਆ ਗਿਆ। ਤੇ ਕੀ ਪੰਜਾਬ ਨੂੰ ਫਿਰ ਅੱਗ ਵੱਲ ਧਕੇਲਿਆ ਜਾ ਰਿਹਾ, ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤੇ ਇਸ ਮੁਤਲਕ ਅਸੀਂ ਗੱਲਬਾਤ ਕਰਾਂਗੇ ਕਿ ਆਖਿਰ ਕਿਉਂ ਇਹੋ ਜਿਹੀਆਂ ਕੋਸ਼ਿਸ਼ਾਂ ਹੋ ਰਹੀਆਂ ਜਦ ਪੰਜਾਬ ਨੇ ਪਹਿਲਾਂ ਹੀ ਬਹੁਤ ਕੁਝ ਆਪਣੇ ਪਿੰਡੇ ਤੇ ਹੰਡਾਇਆ। ਮਾਵਾਂ ਦੀਆਂ ਕੁੱਖਾਂ ਉਜੜੀਆਂ ਸੀ, ਧੀਆਂ ਦੇ ਸੁਹਾਗ ਉਜੜ ਗਏ ਸੀ। ਤੇ ਸਾਡੇ ਨਾਲ ਨੇ ਬਹੁਤ ਹੀ ਸੀਨੀਅਰ ਪੱਤਰਕਾਰ ਅਤੇ ਲੇਖਕ ਜਿਨ੍ਹਾਂ ਨੇ ਆਪ ਇਸ ਸੰਤਾਪ ਨੂੰ ਅੱਖੀਂ ਵੀ ਦੇਖਿਆ ਤੇ ਅੱਖੀਂ ਕਵਰ ਵੀ ਕੀਤਾ ਹੈਗਾ ਕਿ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ। ਉਹਨੇ ਜਗਤਾਰ ਸਿੰਘ ਭਾਈ ਬਹੁਤ ਬਹੁਤ ਸਵਾਗਤ ਹੈ। ਥੈਂਕ ਯੂ ਭਾਈ। ਕੀ ਲੱਗਦਾ ਹੈਗਾ ਪੰਜਾਬ ਮਸਾਂ ਉਸ ਸਪਿਰਿਟ ਚੋਂ ਬਾਹਰ ਨਿਕਲਿਆ ਤੇ ਹੁਣ ਫਿਰ ਖਾਲਿਸਤਾਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਜਦ ਦੇਸ਼ ਔਰ ਪੰਜਾਬ ਦੋਨੇ ਤਰੱਕੀ ਚਾਹੁੰਦੇ ਹੈਗੇ ਨੇ ਤੇ ਜਿੱਥੇ ਡੀਸੀ ਬੈਠਦੇ ਨੇ ਉੱਥੇ ਤਿਰੰਗਾ ਹਟਾ ਕੇ ਕੇਸਰੀ ਝੰਡਾ ਲਹਰਾਇਆ ਜਾਂਦਾ? ਦੇਖੋ ਜੀ, ਅੱਜ ਇੱਕ ਇੰਸੀਡੈਂਟ ਸਾਹਮਣੇ ਆਇਆ ਜਿੱਥੇ ਮੋਗੇ ਜਿੱਥੇ ਸੋ ਕਾਲਡ ਖਾਲਿਸਤਾਨ ਦਾ ਝੰਡਾ, ਮੈਂ ਸੋ ਕਾਲਡ ਜਾਣ ਕੇ ਲਫ਼ਜ਼ ਵਰਤਿਆ ਜੀ, ਲਹਰਾਇਆ ਗਿਆ ਜੀ। ਇਹਦੇ ਪਿੱਛੇ ਕਾਲ ਸਿੱਖ ਫਾਰ ਜਸਟਿਸ ਦੀ ਹੈ ਜੀ। ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਜਦੋਂ ਮੈਂ ਇਹ ਕਾਲ ਪੜ੍ਹੀ ਕਿ ਜਿਸ ਆਈਡੀਏ ਤੇ ਜਿਸ ਮੰਗ ਤੇ ਜੀ ਸੈਂਕੜੇ ਲੋਕਾਂ ਨੇ ਆਪਣਾ ਖੂਨ ਦਿੱਤਾ ਹੋਵੇ ਜੀ, ਉਹਨੂੰ ਵਾਪਸ ਝੰਡਾ ਲਹਿਰਾਉਣ ਤੱਕ ਹੀ ਲੈ ਕੇ ਵਾਪਸ ਲਿਆਏ ਅਸੀਂ ਜੀ। ਝੰਡੇ ਲਹਿਰਾਉਣ ਦੀ ਗੱਲ ਤਾਂ 70s ਕੀਤੀ ਜਾਂਦੀ ਸੀ ਜੀ, ਤੇ ਲੋਕਾਂ ਨੇ ਲਹਿਰਾਏ ਵੀ ਜੀ। ਸਟੈਪ ਅੱਗੇ ਹੋਇਆ ਕਰਦਾ ਹਮੇਸ਼ਾ ਜੀ, ਪਿੱਛੇ ਨਹੀਂ ਜੀ ਜਾਈਦਾ ਜੀ। ਇਹ ਜਿਹੜੀ ਕਾਲ ਹੈ ਉਸ ਮੂਵਮੈਂਟ ਨੂੰ ਪਿੱਛੇ ਲਿਜਾਣ ਦੀ ਗੱਲ ਕੀਤੀ ਗਈ ਇਹਦੇ ਵਿੱਚ ਮੇਰੇ ਖਿਆਲ ਦੇ ਵਿੱਚ ਜੀ। ਅਗਲਾ ਸਟੈਪ ਕੋਈ ਸੋਚਣਾ ਚਾਹੀਦਾ ਸੀ ਇਹਨਾਂ ਨੂੰ ਕਿ ਜਿੱਥੇ ਸੈਂਕੜੇ ਲੋਕ ਆਪਣੇ ਜਾਨਾਂ ਦੇ ਚੁੱਕੇ ਹੈ ਜੀ, ਉਸ ਇਸ਼ੂ ਨੂੰ ਅੱਗੇ ਕਿਵੇਂ ਲੈ ਕੇ ਚੱਲਣਾ ਹੈ? ਝੰਡਾ ਲਹਿਰਾਉਣ ਤੱਕ ਨਹੀਂ, ਝੰਡਾ ਤਾਂ ਕਿਸੇ ਜ਼ਮਾਨੇ ਦੇ ਵਿੱਚ ਲਾਲ ਕਿਲੇ ਤੇ ਜਨਰਲ ਭਗੇਰ ਸਿੰਘ ਨੇ ਲਹਿਰਾਇਆ ਸੀ ਜੀ ਜੀ। ਹੁਣ ਇਹਦਾ ਇੰਪੈਕਟ ਕੀ ਹੋਏਗਾ ਜੀ? ਮੈਂ ਨਾਲ ਹੀ ਗੱਲ ਕਰਦਿਆਂ ਜੀ ਕਿ 100 ਕੁ ਮੁੰਡਾ ਸਿੱਖਾਂ ਦਾ ਫੜ ਕੇ ਪੁਲਿਸ ਅੰਦਰ ਕਰ ਦੇਗੀ, ਉਹਨਾਂ ਦਾ ਟਾਰਚਰ ਹੋਏਗਾ। ਫਿਰ ਇਹ ਦੁਨੀਆਂ ਦੇ ਵਿੱਚ ਇਹ ਨੈਰੇਟਿਵ ਫਿਰ ਬਿਲਡ ਹੋਏਗਾ ਕਿ ਸਿੱਖਾਂ ਦੇ ਮੁੰਡਿਆਂ ਨੂੰ ਤੰਗ ਕੀਤਾ ਜਾ ਰਿਹਾ ਜੀ। ਇਹ ਕਾਲ ਹੀ ਇਹੋ ਜਿਹੀ ਕਿਉਂ ਦਿੱਤੀ ਜਾਂਦੀ ਹੈ ਜਿਹਦੇ 'ਤੇ ਆਮ ਸਧਾਰਨ ਲੋਕਾਂ ਦਾ ਦੀ ਹਰਾਸਮੈਂਟ ਹੋਵੇ, ਲੋਕ ਫੜੇ ਜਾਣ? ਮੇਰਾ ਬੇਸਿਕ ਇਸ਼ੂ ਇਹ ਹੈ ਕਿ ਜਦੋਂ ਹਜ਼ਾਰ ਸੈਂਕੜੇ ਲੋਕ ਜਾਨਾਂ ਦੇ ਚੁੱਕੇ ਹੋਣ ਤਾਂ ਉਹ ਝੰਡਿਆਂ ਦੀ ਗੱਲ ਕੀਤੀ ਜਾਂਦੀ, ਮੂਵਮੈਂਟ ਨੂੰ ਅੱਗੇ ਲੈ ਕੇ ਚਾਹੀਦਾ ਹੈ। ਇੱਕ 100 ਤੋਂ ਵੱਧ ਤੁਸੀਂ ਦੱਸਿਆ ਕਿ ਪੁਲਿਸ ਮੁੰਡੇ ਚੁੱਕੇਗੀ, ਟੋਰਚਰ ਹੋਣਗੇ, ਤਸੀਹੇ ਦਿੱਤੇ ਜਾਣਗੇ, ਪਰ ਨਾਲ ਦੇ ਨਾਲ ਤਾਂ ਇਹ ਵੀ ਕੋਸ਼ਿਸ਼ ਨਹੀਂ ਹੈਗੀ ਕਿ ਸਿੱਖ ਕੌਮ ਨੂੰ ਬਦਨਾਮ ਕਰਕੇ ਰੱਖੋ ਕਿ ਹਮੇਸ਼ਾ ਵੱਖਵਾਦੀ ਨੇ, ਅੱਤਵਾਦੀ ਨੇ। ਜਿਹੜੀਆਂ ਸਾਡੀਆਂ ਕੁਰਬਾਨੀਆਂ ਸਾਡੇ ਵੱਡ ਵਡੇਰੇ ਦੇ ਗਏ ਨੇ ਉਹ ਕੁਰਬਾਨੀਆਂ 'ਤੇ ਧੱਬਾ ਲਾਇਆ ਜਾ ਰਿਹਾ ਹੈਗਾ ਜੀ। ਮੈਂ ਇਸੇ ਕਰਕੇ ਇਹ ਗੱਲ ਕੀਤੀ ਹੈ ਜਦੋਂ ਮੈਂ ਕਹਿੰਦਾ ਕਿ ਸੈਂਕੜੇ ਜਵਾਨ ਸਿੱਖਾਂ ਦੇ ਮੁੰਡੇ ਸ਼ਹੀਦੀ ਦੇ ਚੁੱਕੇ ਇਸ ਆਈਡੀਏ 'ਤੇ ਜੀ, ਉਹਦੇ 'ਤੇ ਤੁਸੀਂ ਨਵੀਂ ਗੱਲ ਕਿਸ ਤੱਕ ਨਾ ਕਰਨੀ ਚਾਹੁੰਦੇ ਹੋ? ਜਦੋਂ ਪੰਨੂ ਸਾਹਿਬ ਨੇ ਇਹ ਆਈਡੀਆ ਦਿੱਤਾ ਸੀ ਅਤੇ ਮੈਂ ਇਹਨਾਂ ਨੂੰ ਫੋਨ ਕੀਤਾ ਸੀ ਐਜ਼ ਏ ਜਰਨਲਿਸਟ, ਮੈਂ ਲਿਖਣਾ ਚਾਹੁੰਦਾ ਸੀ। ਉਦੋਂ ਤੱਕ ਕੁਛ ਹੋਰ ਜਰਨਲਿਸਟ ਇਹਨਾਂ ਨੂੰ ਫੋਨ ਕਰ ਚੁੱਕੇ ਸੀ ਅਤੇ ਇਹਨਾਂ ਦੀ ਵਰਸ਼ਨ ਛਪਦੀ ਰਹਿੰਦੀ ਸੀ ਜੀ ਜੀ। ਮੈਂ ਇਸ ਸਾਰੇ ਦੌਰ ਦੇ ਵਿੱਚੋਂ ਨਿਕਲਿਆ ਹੋਇਆ ਸੀਗਾ ਜੀ, ਅਤੇ ਮੈਂ ਆਪਣੇ ਢੰਗ ਨਾਲ ਇਹ ਗੱਲ ਸਮਝਣੀ ਚਾਹੁੰਦਾ ਸੀ ਜੀ। ਮੈਂ ਫੋਨ ਕੀਤਾ ਇਹਨਾਂ ਨੂੰ ਤਾਂ ਇਹਨਾਂ ਦੇ ਕਿਸੇ ਹੋਰ ਨੇ ਚੱਕਿਆ, ਅਸਿਸਟੈਂਟ ਨੇ, ਉਹ ਕਹਿੰਦੇ ਯੂ ਫਸਟ ਟੈਲਸ ਕਿ ਵਟ ਡੂ ਵਾਂਟ ਟੂ ਨੋ ਫਰਾਮ ਮਿਸਟਰ ਪੰਨੂ ਜੀ ਜੀ। ਮੈਂ ਕਿਹਾ ਵੀ ਮੈਂ ਤੈਨੂੰ ਕੀ ਦੱਸਾਂ ਜੀ, ਇਹ ਤਾਂ ਸਾਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਪਹਿਲਾਂ ਦੱਸੋ ਵੀ ਪੁੱਛਣਾ ਕੀ ਹੈ। ਪੁੱਛਣਾ ਕੀ ਜੀ? ਕਹਿੰਦੇ ਠੀਕ ਹੈ ਫਿਰ ਤੁਸੀਂ ਮੇਲ ਭੇਜ ਦਿਓ ਜੀ, ਜੇ ਲੋੜ ਪਏਗੀ ਤਾਂ ਪੰਨੂ ਸਾਹਿਬ ਗੱਲ ਕਰ ਲੈਣਗੇ। ਮੈਂ 3-4 ਸਵਾਲ ਲੈ ਕੇ ਭੇਜੇ ਸੀ ਜੀ, ਬੇਸਿਕ ਇਹੀ ਸੀ ਵੀ ਤੁਸੀਂ ਇਹ ਖਾਲਿਸਤਾਨ ਇਸ ਢੰਗ ਨਾਲ ਕਿਵੇਂ ਬਣਾਉਣਾ ਚਾਹੁੰਦੇ ਹੈ ਜੀ। ਕਿ ਮੇਰੇ ਦਿਮਾਗ 'ਚ ਇਹੀ ਸੀ ਕਿ ਇਹ ਆਲਰੇਡੀ ਇੱਥੇ ਤਾਂ ਸੈਂਕੜੇ ਲੋਕ ਜਾਨਾਂ ਦੇ ਚੁੱਕੇ ਹੈ ਜੀ, ਅਤੇ ਬੜਾ ਕਮਾਲ ਦਾ ਤਰੀਕਾ ਲੱਭਿਆ ਪੰਨੂ ਸਾਹਿਬ ਨੇ
ਬਾਹਰ ਬੈਠੇ ਬਿਠਾਏ ਇੱਥੇ ਖਾਲਿਸਤਾਨ ਬਣ ਜਾਏਗਾ, ਇੱਥੋਂ ਸੌਖਾ ਕੰਮ ਹੋਰ ਕੀ ਹੋ ਸਕਦਾ? ਤੇ ਲੱਗਦਾ ਕਿ ਜਿਹੜਾ ਬੰਦਾ ਬਾਹਰ ਬੈਠ ਕੇ ਪੰਜਾਬ ਦੇ ਮੁੰਡਿਆਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਹਿ ਰਿਹਾ ਜੀ ਪੈਸੇ ਨਾਲ ਤੋਲ ਦਿੱਤਾ ਜਾਊਗਾ, ਤੇ ਪੰਜਾਬ ਦੇ ਲੋਕ ਇਹ ਨਹੀਂ ਕਹਿਣਗੇ ਆਓ ਤੈਨੂੰ ਮੁੱਖ ਮੰਤਰੀ ਬਣਾ ਦਿੰਦੇ, ਪਹਿਲਾਂ ਪੰਜਾਬ ਤੇ ਆ ਜੀ, ਤੂੰ ਲੋਕਾਂ ਜੇ ਤੇ ਪੁੱਤ ਮਰਵਾ ਰਿਹਾ ਜੀ। ਨਹੀਂ ਪਹਿਲਾਂ ਦੱਸੇ ਜੀ, ਮੇਰੇ ਸਵਾਲ ਤਾਂ ਅੱਜ ਵੀ ਉੱਥੇ ਹੀ ਖੜੇ ਆ ਜੀ। ਮੈਂ 2 ਵਾਰੀ ਲਿਖ ਵੀ ਚੁੱਕਿਆ ਉਸ ਤੋਂ ਬਾਅਦ ਜੀ ਕਿ ਪੰਨੂ ਸਾਹਿਬ ਘੱਟੋ ਘੱਟ ਜਵਾਬ ਤਾਂ ਦੇ ਦੇਣ ਵੀ ਤੁਸੀਂ ਖਾਲਿਸਤਾਨ ਬਣਾਉਣਾ ਕਿਵੇਂ ਹੈ ਜੀ। ਜੇ ਤਰੀਕਾ ਇੰਨਾ ਹੀ ਸੌਖਾ ਸੀ ਫਿਰ ਸੈਕੜੇ ਲੋਕ ਮਰਵਾਉਣ ਦੀ ਕੀ ਲੋੜ ਸੀ ਜੀ? ਜਾਂ ਕਹੋ ਵੀ ਜਿਹੜੇ ਵੱਡੇ ਮਰਵਾਏ ਉਹ ਗਲਤ ਮਰਵਾਏ, ਮੂਵਮੈਂਟ ਗਲਤ ਸੀ ਮੂਵਮੈਂਟ ਵਿੱਚ। ਅੱਛਾ, ਤੁਹਾਡੀ ਜਿਹੜੀ ਪਹਿਲੀ ਕਿਤਾਬ ਉਹਦੇ 'ਚ ਵੀ ਖਾਲਿਸਤਾਨ ਸਟਰਗਲ ਨੋਨ ਮੂਵਮੈਂਟ ਨਾਨ ਮੂਵਮੈਂਟ, ਠੀਕ ਹੈ। ਤੁਹਾਨੂੰ ਲੱਗਦਾ ਕਿ ਇਹ ਜਿਹੜੀਆਂ ਏਜੰਸੀਆਂ ਬਹੁਤ ਤਰ੍ਹਾਂ ਦੀਆਂ ਪੰਜਾਬ ਦੇ ਵਿੱਚ ਕੰਮ ਕਰਦੀਆਂ ਹੈਗੀਆਂ, ਉਹਨਾਂ ਦੇ ਉਦੋਂ ਵੀ ਸਾਜੇ ਸੀ ਅਤੇ ਅੱਜ ਵੀ ਗੁਰਪਤਵੰਤ ਸਿੰਘ ਪੰਨੂ ਵਰਗੇ ਲੋਕ ਹੀ ਏਜੰਸੀਆਂ ਦੇ ਇਸ਼ਾਰੇ 'ਤੇ ਨੱਚ ਰਹੇ ਨੇ ਕਿ ਜਾਂ ਆਪਣੀ ਸੋਝੀ ਵੀ ਹੈਗੀ ਇਹਨਾਂ ਲੋਕਾਂ ਦੀ? ਆਪਾਂ ਜੇ ਪਿੱਛੇ ਚੱਲੀਏ ਤਾਂ ਸਾਡੇ ਜਰਨੈਲ ਸਿੰਘ ਦੇ ਬਾਰੇ ਵੀ ਇਹੀ ਐਲੀਗੇਸ਼ਨ ਲੱਗਦੀ ਸੀ ਵੀ ਉਹ ਕਾਂਗਰਸ ਦੇ ਏਜੰਟ ਹੈਗੇ ਆ ਜੀ। ਹਰਮਿੰਦਰ ਸੰਧੂ ਬਾਰੇ ਵੀ ਉਦੋਂ ਖੁੱਲ੍ਹ ਕੇ ਗੱਲ ਕੀਤੀ ਜਾਂਦੀ ਸੀ ਬਿਫੋਰ ਬਲੂ ਸਟਾਰ ਵੀ ਜੀ, ਬਈ ਇਹ ਏਜੰਸੀਆਂ ਦਾ ਬੰਦਾ ਜੀ। ਇੱਕ ਸੈਕਸ਼ਨ ਲਗਾਤਾਰ ਇਹ ਗੱਲਾਂ ਕਰਦਾ ਰਹਿੰਦਾ ਹੈ, ਏਜੰਸੀਆਂ ਹਮੇਸ਼ਾ ਹੀ ਇੱਕ ਸਿਚੁਏਸ਼ਨ ਦਾ ਫਾਇਦਾ ਉਠਾਉਂਦੀਆਂ, ਇਹ ਉਹਨਾਂ ਦੀ ਜੌਬ ਆ ਉਹਨਾਂ ਦੀ। ਜੇ ਕੋਈ ਮੂਵਮੈਂਟ ਚੱਲੇਗੀ ਉਹਨਾਂ ਨੇ ਪੈਰੀਟੇਟ ਕਰਨਾ ਹੀ ਕਰਨਾ ਹੈ ਜੀ, ਕੋਈ ਵੀ ਮੂਵਮੈਂਟ ਵੀ ਹੋਵੇ, ਗੱਲ ਸਿੱਖਾਂ ਦੀ ਨਹੀਂ ਹੈ। ਜਿੱਥੇ ਜਿੱਥੇ ਵੀ ਦੁਨੀਆਂ ਦੇ ਵਿੱਚ ਕਿਤੇ ਵੀ ਕੋਈ ਮੂਵਮੈਂਟ ਚੱਲਦੀ ਹੈ ਉਸ ਮੁਲਕ ਦੀ ਏਜੰਸੀਆਂ ਉਹ ਪੈਰੀਟੇਟ ਕਰਦੀਆਂ, ਨਵੀਂ ਗੱਲ ਨਹੀਂ ਹੈ। ਔਰ ਪੈਰੀਟੇਟ ਕਰਨ ਤੋਂ ਬਾਅਦ ਕਈ ਵਾਰੀ ਅੰਦਰੋਂ ਸਾਬੋਟਾਈਜ਼ ਕਰਨ ਦੀ ਕੋਸ਼ਿਸ਼ ਕਰਦੀਆਂ, ਆਪਣੇ ਬੰਦਿਆਂ ਤੋਂ ਲਾਈਨ ਗਲਤ ਦਵਾ ਦਿੰਦੀਆਂ ਅਤੇ ਉਹ ਸਾਰਾ ਕੰਮ ਹੀ ਉਲਟ ਜਾਂਦਾ। ਅਤੇ ਹੁਣ ਲੱਗਦਾ ਪੰਜਾਬ ਨੂੰ ਸਾਬੋਤਾਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ? ਦੇਖੋ, ਮੈਂ ਪਹਿਲਾਂ ਹੀ ਗੱਲ ਕੀਤੀ ਹੈ ਵੀ ਇਹ ਜਿਹੜਾ ਐਕਸ਼ਨ ਹੋਇਆ ਇਹਦੇ ਨਾਲ 100-50 ਮੁੰਡਾ ਚੱਕਿਆ ਜਾਏਗਾ ਜੀ, ਅਤੇ ਇਹ ਸਾਬੋਟਾਜ ਕਰਨ ਵਾਲੀ ਗੱਲ ਹੀ ਹੁੰਦੀ ਹੈ ਨਾ ਇੱਕ ਆਈਡੀਏ ਨੂੰ ਜੀ। ਆਈਡੀਆ ਵੱਡਾ ਹੈ, ਜਥੇਦਾਰ ਅਕਾਲ ਤਖ਼ਤ ਨੇ ਕਿਹਾ ਵੀ ਹਰ ਸਿੱਖ ਹਰ ਸਥਾਨ ਚਾਹੁੰਦਾ ਜੀ, ਸ਼ਹੀਦੀਆਂ ਦੇ ਚੁੱਕੇ ਹੈ, ਜੇ ਇਹ ਖਾਲਿਸਤਾਨ ਬਣਾ ਕੇ ਦੇ ਸਕਦੇ ਦੱਸਣ ਵੀ ਬਣਾਉਣਾ ਕਿਵੇਂ ਆ, ਫਰੇਮਵਰਕ ਤਾਂ ਦੇਣ ਨਾ। ਜੇ ਫਰੇਮਵਰਕ ਨਹੀਂ ਦਿੰਦੇ ਇਹ ਫਿਰ ਇਹਨਾਂ ਦੇ ਕੁਐਸਚਨ ਮਾਰਕ ਹੈ। ਪਰ ਇਹ ਜਿਹੜੇ ਮੋਗੇ ਦੇ ਆ ਕੇ ਝੰਡਾ ਲਹਿਰਾ ਦੇ ਨੇ, ਤੁਹਾਨੂੰ ਲੱਗਦਾ ਕਿ ਬਹੁਤ ਵੱਡੀ ਸਾਜਿਸ਼ ਆ ਵੀ ਅਸੀਂ ਲਾਲ ਕਿਲੇ 'ਚ ਅਤੇ ਲਾਣੀ ਜ਼ਿਲ੍ਹੇ 'ਚ ਲਹਿਰਾ ਦਿੱਤਾ ਹੈਗਾ ਜੀ? ਲੋੜ ਕੀ ਹੈਗੀ ਪਹਿਲੀ ਗੱਲ ਪੰਜਾਬ ਦੇ ਵਿੱਚ? ਮੈਂ ਉਹੀ ਅਰਜ਼ ਕਰ ਰਿਹਾ ਨਾ, ਇਹ ਝੰਡੇ ਤਾਂ 40 ਸਾਲ ਪਹਿਲਾਂ ਲਹਿਰਾਏ ਜਾਂਦੇ ਸੀ, 50 ਸਾਲ ਪਹਿਲਾਂ ਉਦੋਂ ਕਾਲ ਦਿੱਤੀ ਜਾਂਦੀ ਸੀਗੀ, ਅਤੇ ਹੁਣ ਤਾਂ ਇਸ ਗੱਲ ਦੀ ਲੋੜ ਹੀ ਨਹੀਂ ਗੀ। ਹੁਣ ਤਾਂ ਮੁੰਡੇ ਮਰਵਾਉਣ ਦੀ ਗੱਲ ਹੈ ਜਾਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਗੱਲ ਹੈ, ਲੋਕਾਂ ਨੂੰ ਇਸ ਪਾਸੇ ਮੁੜ ਕੇ ਲਿਆਉਣ ਦੀ ਗੱਲ ਹੈ। ਤੁਸੀਂ ਕੰਕਰੀਟ ਕਾਲ ਦਿਓ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਪੰਜਾਬ 'ਚ ਆਓ, ਪੰਜਾਬ 'ਚ ਆ ਕੇ ਕੰਮ ਕਰੋ। ਗਦਰ ਪਾਰਟੀ ਦੇ ਲੋਕ ਬਾਹਰ ਬੈਠ ਕੇ ਉਹਨਾਂ ਦੇ ਪੰਜਾਬ ਆਉਣਗੇ ਤਾਂ ਫਿਰ ਛਿੱਤਰਾਂ ਦਾ ਡਰ ਹੈਗਾ ਨਾ ਜੀ। ਗਦਰ ਪਾਰਟੀ ਨੇ ਬਾਹਰ ਬੈਠ ਕੇ ਕਾਲ ਦਿੱਤੀ ਸੀ, ਸਭ ਤੋਂ ਪਹਿਲੀ ਪਾਰਟੀ ਸੀ ਜਿਹਨੇ ਹਿੰਦੁਸਤਾਨ ਦੀ ਸੰਪੂਰਨ ਆਜ਼ਾਦੀ ਦੀ ਗੱਲ ਕੀਤੀ ਸੀ, ਉਹਦੇ ਵਾਸਤੇ ਕੁਰਬਾਨੀਆਂ ਦਿੱਤੀਆਂ ਸੀ, ਕੁਰਬਾਨੀਆਂ ਇੱਥੇ ਆ ਕੇ ਦਿੱਤੀਆਂ ਸੀ ਜੀ, ਬਾਹਰ ਬੈਠ ਕੇ ਨਹੀਂ। ਜੇ ਇਹਨਾਂ 'ਚ ਦਮ ਹੈਗਾ ਤਾਂ ਇਹ ਅਮਰੀਕਾ ਕੈਨੇਡਾ ਛੱਡ ਕੇ ਪੰਜਾਬ 'ਚ ਆਉਣ, ਇੱਥੇ ਬੈਠ ਕੇ ਕੰਮ ਕਰਨ। ਪਰ ਉਹ ਅੰਗਰੇਜ਼ਾਂ ਦੇ ਖਿਲਾਫ਼ ਸੀ ਨਾ ਜੀ, ਬਾਬਿਆਂ ਦੀ। ਨਹੀਂ, ਇਹ ਜੇ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਕਰਦੇ ਹੈ ਤੇ ਇਹ ਵੀ ਕੁਰਬਾਨੀਆਂ ਦੇਣ ਤੋਂ ਲੱਗਦਾ ਸਿੱਖ ਇਹ ਦੂਸਰੇ ਦੀ ਕੁਰਬਾਨੀਆਂ ਕਿਉਂ ਦਵਾਉਣਾ ਚਾਹੁੰਦੇ ਆ, ਦੂਜਿਆਂ ਦੇ ਮੁੰਡੇ ਮਰਵਾਉਣਾ ਚਾਹੁੰਦੇ ਆ? ਪੰਜਾਬ ਨੇ ਬਹੁਤ ਸੰਤਾਪ ਭੁਗਤੇ ਆ ਜਿਹਨਾਂ ਦੇ ਮੁੰਡੇ ਮਰੇ ਆ ਜੀ ਜੀ, ਤੇ ਉਹਨਾਂ ਘਰਾਂ ਦੇ ਵਿੱਚ ਜਾ ਕੇ ਪੁੱਛੋ ਉਹਨਾਂ ਨੂੰ ਅੱਜ, ਉਹ ਲੋਕ ਗੱਲ ਕਰਨ ਨੂੰ ਤਿਆਰ ਨੇ, ਇਹ ਹਾਲਤ ਹੈ। ਤੁਹਾਨੂੰ ਲੱਗਦਾ ਸਿੱਖ ਗੁਲਾਮ ਆ ਇੰਡੀਆ ਦੇ ਵਿੱਚ ਜੀ? ਇਹਨਾਂ ਲੋਕਾਂ ਨੂੰ ਕਿਉਂ ਲੱਗਦਾ ਦੇਸ਼ ਦੇ ਵਿੱਚ ਸਿੱਖ ਗੁਲਾਮ? ਦੱਸੋ ਕਿਵੇਂ ਗੁਲਾਮ ਹੈ? ਜਿਸ ਤਰ੍ਹਾਂ ਬਾਕੀ ਲੋਕ ਰਹਿ ਰਹੇ ਹੈ ਜੀ ਜੀ, ਤੇ ਸਿੱਖ ਵੀ ਉਸ ਤਰ੍ਹਾਂ ਹੀ ਰਹਿ ਰਹੇ ਹੈ। ਜੇ ਟ੍ਰਾਈਬਲ ਸੈਂਟਰਲ ਇੰਡੀਆ ਦੇ ਗੁਲਾਮ ਹੈ ਫਿਰ ਤਾਂ ਤੁਸੀਂ ਵੀ ਗੁਲਾਮ ਹੈ ਜੀ। ਹਾਂਜੀ, ਗੁਲਾਮੀ ਦੀ ਡੈਫੀਨੇਸ਼ਨ ਤਾਂ ਦਿਓ ਨਾ, ਗੁਲਾਮ ਕਿਵੇਂ ਹੈ? ਜੇ ਗੁਲਾਮ ਸੀ ਤਾਂ ਫਿਰ ਤੁਸੀਂ ਅਮਰੀਕਾ ਕਿਵੇਂ ਚਲੇ ਗਏ ਭਾਈ ਜੀ? ਫਿਰ ਤੁਹਾਨੂੰ ਕਿਵੇਂ ਗੁਲਾਮਾਂ ਨੂੰ ਕਿਵੇਂ ਜਾਣ ਦਿੱਤਾ ਅਗਲਿਆਂ ਨੇ ਜੀ? ਜੇ ਬਰਾਬਰ ਦਾ ਰਾਈਟ ਤੁਹਾਡੇ ਕੋਲ ਹੈਗੇ ਆ ਤਾਂ ਹੀ ਗਏ ਹੈ ਨਾ। ਅਤੇ ਤੁਹਾਨੂੰ ਲੱਗਦਾ ਇਹ ਲੋਕ ਚਾਹੁੰਦੇ ਨਹੀਂ ਹੈਗੇ ਕਿ ਪੰਜਾਬ ਸੁੱਖੀ ਸਾਂਦੀ ਰਹੇ, ਕਿ 20 ਸਾਲ ਇੱਕ ਸਮਾਂ ਆਉਂਦਾ ਕਿ ਪੰਜਾਬ ਫਿਰ ਕਿਤੇ ਨਾ ਕਿਤੇ ਕਿਸੇ ਅੱਗ ਦੇ ਵਿੱਚ ਝੁਲਸਦਾ, ਚਾਹੇ ਉਹ ਸਾਡੇ ਉਦੋਂ ਨਕਸਲੀ ਮੁੰਡੇ ਮਾਰੇ ਗਏ ਹੁਣ, ਫਿਰ ਅੱਤਵਾਦ ਆ ਗਿਆ ਜੀ, ਫਿਰ ਨਸ਼ੇ ਦੇ ਵਿੱਚ ਆ ਗਿਆ, ਕਿ ਪੰਜਾਬ ਇੱਦਾਂ ਦਾ ਸੂਬਾ ਆਜ਼ਾਦੀ 1947 ਉਦੋਂ ਪੰਜਾਬ ਹੀ ਮਰਿਆ, ਕਿ 20 ਸਾਲ ਬਾਅਦ ਪੰਜਾਬ 'ਚ ਇੱਦਾਂ ਦਾ ਕੋਈ ਲੋਕ ਆ ਜਾਂਦੇ ਨੇ ਜਿਹਦਾ ਪੰਜਾਬ ਦਾ ਨੁਕਸਾਨ ਹੋ ਜਾਂਦਾ? ਪੰਜਾਬ ਸੰਤਾਪ ਭੁਗਤਦਾ ਲਗਾਤਾਰ ਹੀ ਜੀ, ਹੁਣ ਇਹ ਬੈਠੇ ਬਿਠਾਏ ਸੰਤਾਪ ਹੈ ਜੀ।
जे सानू पता ही नहीं कि यह जो रेफरेंडम है सो कॉल्ड इहदे नाल खालिस्तान किवें बनना है जी, आपां भुल जाने हैं भुल्लर साहब कि हिंदुस्तान ने 1948 दे विच UNO च कमिट किया सी रेफरेंडम कराउण दा कश्मीर दे विच जी, उहदा गवर्नमेंट ने आप मन्निया सी जी, उह तां अज तक नहीं होया जी, ਇਹ ਕੀ ਕਰਾਉਣਾ ਚਾਹੁੰਦੇ? ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ UNO ਕੋਲੇ ਜਾਣਾ ਜੀ ਰੈਫਰੈਂਡਮ ਕਰਾ ਕੇ, ਉਹ ਤਾਂ ਕਸ਼ਮੀਰ ਤੇ ਹਿੰਦੁਸਤਾਨ ਨੇ ਆਪ ਕਮਿਟ ਕੀਤਾ 48 ਦੇ ਵਿੱਚ, ਉਹ ਤਾਂ ਹੁਣ ਤੱਕ ਨਹੀਂ ਹੋਇਆ। ਵੈਸੇ ਤੁਹਾਨੂੰ ਲੱਗਦਾ ਕਿ ਗੁਰਪਤਵੰਤ ਪੰਨੂ ਲੋਕਾਂ ਦੇ ਮੁੰਡਿਆਂ ਨੂੰ ਤੇ ਵਾਰ ਵਾਰ ਅਪੀਲਾਂ ਕਰਦਾ, ਉਹਦੇ ਪੰਨੂ ਦੇ ਤੇ ਆਪਣੇ ਬਹੁਤ ਸਾਰੇ ਇੱਥੇ ਸਾਕ ਸੰਬੰਧੀ ਰਿਸ਼ਤੇਦਾਰ ਹੋਣਗੇ ਵੀ ਤੂੰ ਉਹਨਾਂ ਨੂੰ ਕਹ ਕਿਸੇ ਬਗਾਨੇ ਪੁੱਤ ਨੂੰ ਜੇ 25,000 ਅਮੈਰੀਕਨ ਡਾਲਰ ਦੇਣਾ ਹੈਗਾ, ਕਿਸੇ ਆਪਣੇ ਰਿਸ਼ਤੇਦਾਰ ਦੇ ਮੁੰਡੇ ਕਹਿ ਦੋ ਵੀ ਪਈ ਜਾ ਕੇ ਝੰਡਾ ਲਾ 25,000 ਡਾਲਰ। ਬਿਲਕੁਲ ਹੋਣਗੇ ਰਿਸ਼ਤੇਦਾਰ, ਇੱਥੇ ਚੰਡੀਗੜ੍ਹ ਪੜ੍ਹੇ ਆ ਪੰਨੂ ਸਾਹਿਬ ਜੀ ਜੀ, ਹਾਂਜੀ ਇੱਥੇ ਯੂਨੀਵਰਸਿਟੀ ਪੜ੍ਹੇ ਸੁਣੇ ਤੇ ਇਹਨਾਂ ਦੇ ਰਿਸ਼ਤੇਦਾਰ ਇੱਥੇ ਹੋਣੇ ਆ, ਉਹਨਾਂ ਨੂੰ ਲਾਉਣ ਅੱਗੇ ਘੱਟੋ ਘੱਟ ਦੱਸਣ ਤਾਂ ਸਹੀ ਉਹਨਾਂ ਦੇ ਰਿਸ਼ਤੇਦਾਰ ਕਿਹੜੇ ਆ ਜੀ, ਉਹਨਾਂ ਦਾ ਮੂਵਮੈਂਟ ਚਲਵਾਉਣ, ਉਹਨਾਂ ਨੂੰ ਪੈਸੇ ਦੇ ਦੇਣ ਘੱਟੋ ਘੱਟ, ਹੋਰ ਨਹੀਂ ਜੀ, ਬਾਹਰ ਬੈਠ ਕੇ ਲੋਕਾਂ ਨੂੰ ਇਸ ਤਰ੍ਹਾਂ ਮਰਵਾਉਣ ਦਾ। ਤਾਂ ਲੱਗਦਾ ਕਿ ਇਹ ਸਾਡੇ ਜਿਹੜੇ ਪੰਜਾਬ ਦੇ ਪੋਲੀਟੀਸ਼ੀਅਨ ਨੇ ਉਹ ਵੀ ਇੱਦਾਂ ਹੀ ਲੋਕਾਂ ਦੇ ਮੁੰਡੇ ਮਰਵਾਉਂਦੇ ਰਹੇ ਤੇ ਰਾਜ ਕਰਦੇ ਰਹੇ, ਪੰਨੂ ਵੀ ਉਹਨਾਂ ਵਰਗਾ ਹੀ ਹੈ ਜੀ। ਜੇ ਤੁਸੀਂ ਅਕਾਲੀ ਦਲ ਦਾ ਇਤਿਹਾਸ ਦੇਖ ਲਓ ਤੇ ਤੁਹਾਨੂੰ ਇਹ ਗੱਲ ਵਾਰ ਵਾਰ ਨਜ਼ਰ ਆਏਗੀ, ਇਹ ਰਿਕਾਰਡ ਤੇ ਹੈ। ਸਣੇ ਪ੍ਰਕਾਸ਼ ਸਿੰਘ ਬਾਦਲ ਇਹਨਾਂ ਨੇ ਮਿਲੀਨੈਂਟ ਮੂਵਮੈਂਟ ਦੀ ਡਟ ਕੇ ਸਪੋਰਟ ਕੀਤੀ, ਇੱਕ ਸਟੇਜ ਤੇ ਖਾਲਿਸਤਾਨ ਦੇ ਮੈਂਬਰਾਂ ਤੇ ਸਾਈਨ ਕੀਤੇ ਹੈ, ਉਹਨਾਂ ਨੂੰ ਮਰਵਾਇਆ। ਜਦੋਂ ਭਾਈ ਰਣਜੀਤ ਸਿੰਘ ਨੇ ਗੁਰਬਚਨ ਸਿੰਘ ਦਾ ਨਰਕਾਰੀ ਦਾ ਕਤਲ ਕੀਤਾ, ਉਹਦੀ ਡਟ ਕੇ ਅਕਾਲੀ ਦਲ ਨੇ ਪ੍ਰੇਸ ਕੀਤੀ, ਰੈਜੋਲੂਸ਼ਨ ਹੈ ਬਕਾਇਦਾ ਜੀ ਕਿ ਇਹ ਬੜੇ ਮਾਣ ਵਾਲੀ ਗੱਲ ਹੈ। ਅੱਗ ਲਾ ਕੇ ਆ ਪਿੱਛੇ ਹਟ ਗਏ, ਉੱਥੇ ਨਾ ਮਾਣ ਵਾਲੀ ਗੱਲ ਹੈ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਸੈਂਕੜੇ ਮੁੰਡੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮਾਰੇ ਗਏ। ਅਕਾਲੀ ਦਲ ਰਾਜ ਕਰ ਰਿਹਾ, ਮੁੜ ਕੇ ਕਿਸੇ ਨੇ ਸਾਰੀ ਨਹੀਂ ਲਈ। ਕਦੇ ਅੱਜ ਤੱਕ ਕਿਸੇ ਨੇ ਪੁੱਛਿਆ ਵੀ ਉਹਨਾਂ ਲੋਕਾਂ ਦਾ ਕੀ ਬਣਿਆ ਜਿਹਨਾਂ ਨੇ ਜਾਨਾਂ ਦਿੱਤੀਆਂ ਸੀ ਇਹਨਾਂ ਦੇ ਕਾਲ ਦੇ ਪਿੱਛੇ? ਕੋਈ ਨਹੀਂ। ਬਾਦਲ ਸਾਹਿਬ ਨੂੰ ਪੁੱਛੋ ਵੀ ਤੁਸੀਂ ਖਾਲਿਸਤਾਨ ਦੇ ਸੈਕਰੇਟਰੀ ਹੋ, UNO ਨੂੰ ਮੈਂਬਰਾਂ ਨੂੰ ਦਿੱਤਾ ਸੀ, ਪੰਨੂ ਸਾਹਿਬ ਤਾਂ ਬਾਅਦ 'ਚ ਪੈਦਾ ਹੁੰਦੇ ਨਹੀਂ। ਉਹ ਤਾਂ ਬੜੀ ਵਾਰ ਜੋ ਸਵਾਲ ਤੁਸੀਂ ਬੜੀ ਵਾਰ ਪੁੱਛਣ, ਉਹ ਤਾਂ ਕਹਿੰਦੇ ਸਰਦਾਰ ਜੀ ਕਾਕਾ ਜੀ ਛੱਡੋ ਪੁਰਾਣੀਆਂ ਗੱਲਾਂ 'ਚ ਕੀ ਰੱਖਿਆ? ਨਹੀਂ, ਇਹ ਤਾਂ ਫਿਰ ਜਵਾਬ ਤਾਂ ਇਤਿਹਾਸ ਤਾਂ ਜਵਾਬ ਮੰਗਦਾ। ਦੇਖੋ ਜੀ, ਇਤਿਹਾਸ ਤਾਂ ਇਗਨੋਰ ਨਹੀਂ ਕਰਦਾ। ਅਤੇ ਹੁਣ ਪੰਨੂ ਸਾਹਿਬ ਤਾਂ ਬਾਹਰ ਬੈਠ ਕੇ ਕੀ ਕਰ ਰਹੇ ਹੈ, ਇਹ ਘੱਟੋ ਘੱਟ ਮੇਰੀ ਤਾਂ ਸਮਝ ਤੋਂ ਬਾਹਰ ਹੈ। ਜਿਹੜੇ ਹੁਣ ਪੰਜਾਬ ਦੇ ਲੋਕ, ਚਾਹੇ ਉਹ ਕਿਸੇ ਵੀ ਫਿਰਕੇ ਦੇ ਨਾਲ ਸੰਬੰਧ ਰੱਖਦਾ, ਕੋਈ ਵੀ ਲੋਕ ਰਾਜ਼ੀ ਨਹੀਂ ਹੈਗੀ ਵੀ ਪੰਜਾਬ ਨੂੰ ਫਿਰ ਅੱਗ 'ਚ ਸੁੱਟਿਆ ਜਾਵੇ। ਤਾਂ ਲੱਗਦਾ ਕਿ ਪੰਜਾਬੀ ਜਾਂ ਜਿਹੜੇ ਸਿੱਖ ਨੇ ਇੰਨੇ ਜ਼ਿਆਦਾ ਜਜ਼ਬਾਤੀ, ਇੰਨੇ ਜ਼ਿਆਦਾ ਸਾਈਕੋ ਨੇ ਕਿ ਉਹ ਇੱਦਾਂ ਦੇ ਲੋਕਾਂ ਦੀ ਕੌਲ ਨੂੰ ਬੜੀ ਛੇਤੀ ਦਿਲ 'ਤੇ ਲਾ ਦਿੰਦੇ ਅਤੇ ਹਜੇ ਝੰਡਾ ਵੀ ਲਹਿਰਾਤਾ ਜਾ ਕੇ ਕੇਸਰੀ ਰੰਗ ਦਾ। ਦੇਖੋ, ਇੱਕ ਸੈਕਸ਼ਨ ਹੈਗਾ ਉਹ ਰੈਡੀ ਮਟੀਰੀਅਲ ਇਸ ਕੰਮ ਦਾ, ਜਦੋਂ ਵੀ ਕਾਲ ਆਏਗੀ ਕਿਤੇ ਨਾ ਕਿਤੇ ਕੋਈ ਨਾ ਕੋਈ ਉੱਠ ਕੇ ਇਹਦਾ ਕੰਮ ਕਰ ਦੇਗਾ। ਪਹਿਲਾਂ ਵੀ ਇਹੀ ਹੁੰਦਾ ਰਿਹਾ। ਇਹ ਮੇਰਾ ਖਿਆਲ ਇਤਿਹਾਸ ਹੀ ਐਸਾ ਬਣ ਗਿਆ ਪੰਜਾਬ ਦਾ, ਜਿਹਦੇ 'ਚ ਤੁਹਾਨੂੰ ਟਾਈਮ ਟੂ ਟਾਈਮ ਐਸੇ ਲੋਕ ਮਿਲਦੇ ਰਹਿਣਗੇ ਜਿਹੜੇ ਕੰਮ ਕਰਦੇ ਰਹਿਣਗੇ। ਸਾਡਾ ਪੰਜਾਬ ਦਾ ਨੌਜਵਾਨ ਉਹ ਤਾਂ ਪਹਿਲਾਂ ਹੀ ਇੰਨਾ ਪਰੇਸ਼ਾਨ ਆ, ਮਾਪੇ ਪਹਿਲਾਂ ਅੱਤਵਾਦ ਦੇ ਡਰਦਿਆਂ ਨੇ ਨਿਆਣੇ ਬਾਹਰ ਭੇਜਤੇ, ਫਿਰ ਨਸ਼ਿਆਂ ਕਰਕੇ ਆਪਣੇ ਬੱਚੇ ਬਾਹਰ ਭੇਜਤੇ। ਹੁਣ ਅਗਰ ਇੱਦਾਂ ਦੀਆਂ ਕਾਰਵਾਈਆਂ ਹੁੰਦੀਆਂ ਤਾਂ ਫਿਰ ਪੰਜਾਬ ਦੇ ਵਿੱਚ ਰਹੂਗਾ ਕੌਣ ਜੀ? ਜੇ ਲੋਕਾਂ ਨੇ ਇੰਨਾ ਡਰਾ ਕੇ ਰੱਖ ਦਿੱਤਾ ਕਿ ਪੰਜਾਬ ਆ ਜੀ ਅਲੱਗ ਸੂਬਾ ਜੀ, ਇਹ ਵੱਖਵਾਦੀ ਨੇ ਜੀ, ਇਹ ਅੱਤਵਾਦੀ ਨੇ ਜੀ, ਇੱਥੇ ਕੁਛ ਰਹਿ ਨਹੀਂ ਗਿਆ ਜੀ, ਅਤੇ ਫਿਰ ਇੱਥੇ ਰਹੂਗਾ ਕੌਣ ਜੀ? ਉਹੀ ਸੰਤਾਪ ਭੁਗਤ ਰਹੇ ਹਨ ਉਸ ਵੇਲੇ ਦਾ। ਇਹ ਜਿਹੜੀਆਂ ਸਮੱਸਿਆਵਾਂ ਖੜੀਆਂ ਹੋ ਰਹੀਆਂ ਪੰਜਾਬ ਦੀਆਂ, ਜੇ ਅੱਜ ਡਰੱਗਸ ਦਾ ਮਸਲਾ ਹੈ ਅਤੇ ਇਹਦੇ ਪਿੱਛੇ ਵੀ ਸ਼ਾਇਦ ਇਹੋ ਜਿਹੀ ਜਿਹੜੀ ਪਿੱਛੇ ਮੂਵਮੈਂਟ ਚੱਲੀ ਉਹਦੇ ਵਿੱਚੋਂ ਇਹ ਮਸਲਾ ਵੀ ਨਿਕਲਿਆ ਹੋਵੇ। ਆਪਾਂ ਭੁੱਲ ਜਾਂਦੇ ਹਾਂ ਵੀ ਜਿੱਥੇ ਜਿੱਥੇ ਵੀ ਮਿਲੀਟੈਂਸੀ ਹੈ, ਤਾਮਿਲਸ ਉਹ ਨਾਲ ਸਮਗਲਿੰਗ ਕਰਦੇ ਸੀ ਜੀ, ਸ਼੍ਰੀਲੰਕਾ ਚੜੀ ਮੂਵਮੈਂਟ ਸੀਗੀ ਜੀ ਜੀ। ਜਦੋਂ ਪੰਜਾਬ ਨਾਲ ਉਹਨਾਂ ਨੇ ਕੋਆਰਡੀਨੇਟ ਕੀਤਾ, ਉਹਨਾਂ ਨੇ ਇਹਨਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਵੀ ਇਹ ਕੰਮ ਕਰੋ ਨਾਲ ਫਾਇਨਾਂਸ ਜੋੜਨ ਵਾਸਤੇ, ਮੋਬਲਾਈਜ਼ ਕਰਨ ਵਾਸਤੇ। ਸੋ ਇਹ ਕਈ ਵਾਰੀ ਮਿਲੀਟੈਂਸੀ ਦਾ ਪਾਰਟ ਬਣ ਜਾਂਦੀ ਹੈ ਡਰੱਗਸ, ਫਿਰ ਏਜੰਸੀਆਂ ਟੇਕ ਓਵਰ ਕਰ ਲੈਂਦੀਆਂ ਜੀ। ਬਈ ਹੁਣ CIA ਨੇ ਅਫਗਾਨਿਸਤਾਨ ਦੇ ਵਿੱਚ ਸ਼ੁਰੂ ਕੀਤੀ ਡਰੱਗਸ ਦਾ ਕੰਮ ਕਰਨਾ, ਤਾਲਿਬਾਨ ਨੂੰ ਸਪੋਰਟ ਕਰਨ ਵਾਸਤੇ ਜੀ। ਸੋ ਇਤਿਹਾਸ ਤਾਂ ਇਸ ਤਰ੍ਹਾਂ ਚੱਲਦਾ ਹੈ, ਸੋ ਸਾਰਾ ਉਹਦਾ ਪਾਰਟ ਹੁੰਦਾ। ਜਿਹੜੀ ਹੁਣ ਇਹ ਸਮੱਸਿਆ ਪੈਦਾ ਹੋ ਰਹੀ ਹੈ, ਜਿਹੜੀ ਗੱਲ ਤੁਸੀਂ ਕੀਤੀ ਹੈ, ਮੈਂ ਉੱਥੋਂ ਹੀ ਗੱਲ ਕਰ ਰਹੀ ਹਾਂ।
यूथ पंजाब का बहुत फ्रस्ट्रेट हो गया जी, जो बंदा फ्रस्ट्रेशन दे विच हुंदा कुछ भी कर सकता है जी। मेरे ख्याल च यह कार्रवाई भी उस तरह ही हुई है, कमिटमेंट होर चीज हुंदी है जी, पैसे पिछे काम करना वह फ्रस्ट्रेशन होती है। सो कमिटेड चार बंदे मैंने दिखाओ इस वेले केड़े पंजाब दे जी, जेडे पन्नू साहब दी पार्टी का प्रचार करते हो सामने नजर नहीं आ रहा कोई भी। ਜਿੱਦਾਂ ਲੱਗਦਾ ਕਿ ਜਿਹੜੇ ਬੱਚੇ ਫਰਸਟਰਡ ਹੈ ਜਾਂ ਜਿਹੜੇ ਮਜਬੂਰੀ ਜਿਨ੍ਹਾਂ ਕੋਲ ਰੁਜ਼ਗਾਰ ਦੇ ਸਾਧਨ ਨਹੀਂ ਹੈਗੇ ਉਹ ਜਿਹੜੇ ਉਹਨਾਂ ਤੇ ਟਾਰਗੇਟ ਇਹੋ ਜਿਹੇ ਲੋਕਾਂ ਦਾ ਸੌਖਾ ਨਹੀਂ, ਬਿਲਕੁਲ ਆਸਾਨ ਹੁੰਦਾ ਜੀ। ਜਾਂ ਪਹਿਲਾਂ ਤੁਸੀਂ ਕਮਿਟਮੈਂਟ ਨਾਲ ਲੋਕ ਪੈਦਾ ਕਰੋ। ਸੰਤ ਜਰਨੈਲ ਸਿੰਘ ਦੇ ਵੇਲੇ ਜੇ ਮੁੰਡੇ ਅੱਗੇ ਆਉਂਦੇ ਰਹੇ ਉਹ ਕਮਿਟਮੈਂਟ 'ਚ ਆਉਂਦੇ ਰਹੇ, ਉਹ ਇੰਸਪਾਇਰ ਕਰਦੇ ਸੀ। ਪੰਨੂ ਸਾਹਿਬ ਇੰਸਪਾਇਰ ਨਹੀਂ ਕਰਦੇ, ਪ੍ਰੋਵੋਕ ਕਰਦੇ। ਪ੍ਰੋਵੋਕੇਸ਼ਨ ਅਤੇ ਇੰਸਪੀਰੇਸ਼ਨ ਦੋਵਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਇਹਨਾਂ ਨੇ ਇਹ ਇਨਾਮ ਅਨਾਊਂਸ ਕਰਕੇ ਇੱਕ ਪ੍ਰੋਵੋਕੇਸ਼ਨ ਦਿੱਤੀ ਹੈ, ਇੰਸਪੀਰੇਸ਼ਨ ਨਹੀਂ ਹੈ। ਇੰਸਪੀਰੇਸ਼ਨ ਹੁੰਦੀ ਹੈ ਲੋਕ ਜਿਹੜੇ ਕਮਿਟਡ ਹੋਣ ਉਹ ਝੰਡਾ ਲਹਿਰਾਉਣ, ਉਹ ਸਮਝ ਆਉਂਦੀ ਹੈ ਪੈਸੇ ਪਿੱਛੇ ਨਹੀਂ। ਤੁਹਾਨੂੰ ਲੱਗਦਾ ਪੰਨੂ ਸਾਹਿਬ ਦੇ ਮੈਂ ਜਿੱਥੇ ਪਹਿਲੇ ਰਿਸ਼ਤੇਦਾਰ ਹੈਗੇ ਉਹਨਾਂ ਦੇ ਤਾਂ ਬਾਲ ਬੱਚੇ ਹੋਣਗੇ, ਉਹ ਹੀ ਆ ਕੇ ਪੰਜਾਬ 'ਚ ਆ ਕੇ ਝੰਡਾ ਲਹਿਰਾ ਦੇਣ? ਇਹ ਉਹਨਾਂ ਦੀ ਫੈਮਿਲੀ ਦਾ ਇੱਛਾ ਹੈ ਜੀ, ਕੀ ਕਰਨਾ ਚਾਹੁੰਦੇ ਆ ਵੀ ਲੋਕਾਂ ਦੇ ਪੁੱਤ ਮਰ ਜਾਣ ਸਾਡੇ ਪੁੱਤ ਰਾਜ ਕਰਨ। ਮੈਂ ਹੁਣ ਤੱਕ ਪੰਨੂ ਸਾਹਿਬ ਨੂੰ ਕੋਈ ਇੰਪੋਰਟੈਂਸ ਨਹੀਂ ਦੇ ਰਿਹਾ ਕਿਉਂਕਿ ਮੈਨੂੰ ਇਹ ਲੋਕ ਸੀਰੀਅਸ ਲੱਗਦੇ ਨਹੀਂ। ਨਹੀਂ ਇਹੋ ਜਿਹੇ ਲੋਕਾਂ ਨੂੰ ਦੇਣੇ ਵੀ ਕਿਉਂ ਜਿਹੜੇ ਲੋਕਾਂ ਦੇ ਘਰ ਉਜਾੜ ਦੇਣ ਜੀ? ਉਜਾੜ ਰਹੇ ਹੈ ਜੀ ਜੀ ਜੀ। ਔਰ ਇਹ ਨਹੀਂ ਦੱਸ ਰਹੇ ਵੀ ਅਸੀਂ ਖਾਲਿਸਤਾਨ ਕਿਸ ਤਰ੍ਹਾਂ ਬਣਾਉਣਾ। ਮੈਂ ਵਾਰ ਵਾਰ ਪੁੱਛ ਰਿਹਾ, ਪਹਿਲਾਂ ਵੀ ਇੱਕ ਦੋ ਵਾਰੀ ਗੱਲ ਹੋਈ ਹੈ, ਲਿਖਿਆ ਵੀ ਹੈ ਵੀ ਦੱਸੋ ਸਹੀ ਲੋਕਾਂ ਨੂੰ ਘੱਟੋ ਘੱਟ ਤੁਹਾਡਾ ਤਰੀਕਾ ਕੀ ਹੈ। ਗੁਮਰਾਹ ਕਿਉਂ ਕਰ ਰਹੇ ਹੋ? ਇਹ ਗੁਮਰਾਹ ਕਰ ਰਹੇ ਹੈ ਇੱਕ ਸੈਕਸ਼ਨ ਨਾਲ ਲੱਗ ਜਾਂਦਾ ਹੈ। ਅੱਛਾ ਇੱਕ ਹੋਰ, ਜਿਸ ਤਰ੍ਹਾਂ ਤੁਸੀਂ ਕਿਉਂਕਿ ਤੁਸੀਂ ਇਹ ਬਹੁਤ ਸਮੇਂ ਨੂੰ ਚੰਗੀ ਤਰ੍ਹਾਂ ਜਿਹੜਾ 92 ਤੋਂ ਲੈ 78 ਤੋਂ ਲੈ ਕੇ 94-95 ਤੱਕ ਪੰਜਾਬ ਦਾ ਦੁਖਾਂਤ ਰਿਹਾ ਕਿ ਹੁਣ ਤੁਸੀਂ ਉਸੇ ਤਜਰਬੇ ਨਾਲ ਕਹਿ ਕੇ ਹੁਣ ਫਿਰ 100 ਕੇ ਮੁੰਡਾ ਚੱਕ ਲੈਣਗੇ। ਇੱਕ ਮੁੰਡਾ ਮਜੀਠੇ ਦੇ ਵਿੱਚ ਸੀ ਜਸਪ੍ਰੀਤ ਦੀ, ਉਹਨੇ ਕੋਈ ਲਿੰਕ ਆਇਆ ਉਹਨੂੰ ਜਸਟ ਲਾਈਕ ਕੀਤਾ ਹੈ ਅਤੇ ਉਹਨੇ 16 ਦਿਨ ਪੁਲਿਸ ਦਾ ਟੋਰਚਰ ਚੱਲਿਆ ਹੈਗਾ ਜੀ। ਫਿਰ ਪੁਲਿਸ ਕਹਿੰਦੀ ਹੈਗੀ ਹੈ ਕਿ ਉਹ ਬੇਕਸੂਰ ਆ। ਤੁਹਾਨੂੰ ਲੱਗਦਾ ਇੱਦਾਂ ਦੇ ਜਿਹੜੇ ਬੇਕਸੂਰ ਮੁੰਡੇ ਥਾਣਿਆਂ 'ਚ ਜਾ ਕੇ ਤੁਸੀਂ 3rd ਡਿਗਰੀ ਨਾਲ ਕੁੱਟੋਗੇ ਅਤੇ ਉਹ ਫਿਰ ਪੰਜਾਬ 'ਤੇ ਜਾਂ ਦੇਸ਼ ਦੀ ਸਰਕਾਰ 'ਤੇ ਵਿਸ਼ਵਾਸ ਕਰਨਗੇ ਜਾਂ ਇਹ ਪੰਨੂ ਵਰਗੇ ਲੋਕਾਂ ਦੀਆਂ ਜਿਹੜੀਆਂ ਚਾਲਾਂ ਕਾਮਯਾਬ ਹੋ ਜਾਣਗੀਆਂ? ਜਦੋਂ ਇਹ ਮੂਵਮੈਂਟ ਪੰਜਾਬ 'ਚ ਬਿਲਟ ਐਸੀ ਸ਼ੁਰੂ ਹੋਈ ਹੈ ਜੀ, ਉਦੋਂ ਵੀ ਬਹੁਤ ਮੁੰਡੇ ਪੁਲਿਸ ਰਿਪਰੈਸ਼ਨ ਕਰਕੇ ਹੀ ਇਸ ਪਾਸੇ ਆਏ ਸੀ ਜੀ। ਬਲੂ ਸਟਾਰ ਤੋਂ ਬਾਅਦ ਮੁੰਡੇ ਡਰਦੇ ਪਾਕਿਸਤਾਨ ਚਲੇ ਗਏ ਸੀ ਜੀ। ਇਹ ਇੱਕ ਫੈਕਟਰ ਹਮੇਸ਼ਾ ਹੋਇਆ ਕਰਦਾ। ਹੁਣ ਜਿਹੜਾ ਮੁੰਡਾ ਪੁਲਿਸ ਨੇ ਚੱਕਿਆ, 18 ਦਿਨ ਟੋਰਚਰ ਕੀਤਾ, ਉਹਦਾ ਕੀ ਕਸੂਰ ਸੀ ਜੀ? ਜਿੱਥੇ ਵੀ ਇਹ ਮਿਲੀਟੈਂਟ ਮੂਵਮੈਂਟ ਚੱਲੇਗੀ ਪੁਲਿਸ ਦਾ ਤਰੀਕਾ ਇਹੀ ਹੋਏਗਾ। ਪੰਜਾਬ ਪਹਿਲਾਂ ਭੁੱਕ ਚੁੱਕਿਆ, ਉਹੀ ਤਰੀਕੇ ਹੁਣ ਅਪਣਾਏ ਜਾ ਰਹੇ ਨੇ ਸਾਲਾਂ ਬਾਅਦ ਵੀ ਜੀ। ਇਸ ਮੁੰਡੇ ਦੇ ਕੇਸ 'ਤੇ ਮੈਂ ਲਿਖਿਆ ਵੀ ਸੀ ਜੀ ਜੀ ਵੀ ਹੁਣ ਉਹ ਜ਼ਮਾਨਾ ਨਹੀਂ ਹੈ ਜਦੋਂ ਪੁਰਾਣੇ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਵੇ। ਮਾਡਰਨ ਮੈਥਡਸ ਹੈਗੇ, ਟੈਕਨੀਕਲੀ ਤੁਸੀਂ ਇਨਵੈਸਟੀਗੇਟ ਕਰੋਗੇ ਜੀ। ਔਰ ਫੇਸਬੁੱਕ 'ਤੇ ਲਾਈਕ ਕਰਨਾ ਤਾਂ ਕਿਹੜਾ ਗੁਨਾਹ ਹੈ? ਪਰ ਕਿਉਂਕਿ ਉਦੋਂ ਦੇ ਪੁਲਿਸ ਅਫਸਰ ਵੀ ਬੜੇ ਜ਼ਾਲਮ ਸੀ ਨਾ, ਉਹ ਤਾਂ ਕਹਿੰਦੇ ਕਿ ਜਿਹਦੇ ਸਿਰ 'ਤੇ ਜੂੜਾ ਉਹਨੂੰ ਢਾ ਲਓ। ਹੁਣ ਤਾਂ ਪੰਜਾਬ 'ਚ ਜੂੜੇ ਵਾਲੇ ਮੁੰਡੇ ਵੀ ਨਹੀਂ ਰਹਿ ਗਏ ਹੈਗੇ। ਉਹ ਤਾਂ ਮੁੰਡਿਆਂ ਨੇ ਆਪ ਹੀ ਕੇਸ ਕਟਾਤੇ। ਤੁਹਾਨੂੰ ਮਾਲਵੇ 'ਚ ਤਾਂ ਬਿਲਕੁਲ ਨਹੀਂ ਮਿਲਦਾ ਮੁੰਡਾ, ਕੋਈ ਮਾਝੇ ਦਾ ਮੈਨੂੰ ਪਤਾ ਨਹੀਂ ਅਜੇ ਮਿਲਦੇ ਹੋਣ ਜੀ, ਮਾਲਵੇ 'ਚ ਨਹੀਂ ਮਿਲਦੇ। ਅਤੇ ਪੁਲਿਸ ਦਾ ਕਰੈਕਟਰ ਤਾਂ ਇਹੀ ਰਿਹਾ ਹਮੇਸ਼ਾ ਹੀ। ਇਹ ਵੀ ਇੱਕ ਬਹੁਤ ਵੱਡਾ ਡਰ ਸੀ ਨਾ ਕਿ ਉਦੋਂ ਜਿਹੜੇ ਸਿਰ 'ਤੇ ਜੂੜਾ ਉਹਨੂੰ ਜਾਂ ਮਾਰ ਦਿੰਦੇ ਸੀ ਜਾਂ ਵਾਲ ਕਟਾ ਲੈਂਦਾ ਸੀ। ਬਿਲਕੁਲ ਠੀਕ ਹੈ, ਲੇਕਿਨ ਹੁਣ ਤਾਂ ਇਹ ਮੁੰਡੇ ਜਿਹੜੇ ਚੱਕੇ ਗਏ ਇਹਨਾਂ ਦੇ ਕਿਸੇ ਦੇ ਵਾਲ ਵੀ ਨਹੀਂ ਸੀਗੇ ਇੱਕ ਦੋ ਦੇ ਜੀ। ਬਿਲਕੁਲ ਜੀ, ਬਿਲਕੁਲ। ਸੋ ਉਹ ਗੱਲ ਵੱਖਰੀ ਹੈ। ਅਤੇ ਤੁਹਾਨੂੰ ਲੱਗਦਾ ਇਹ ਪੰਨੂ ਵਰਗੇ ਲੋਕ ਜਾਂ ਜਿਹੜੇ ਹੋਰ ਜਿਨ੍ਹਾਂ ਨੇ ਪੰਜਾਬ ਨੂੰ ਸੰਤਾਪ ਦੇ ਵਿੱਚ ਧਕੇਲਿਆ, ਉਹਨਾਂ ਦੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਇੱਕ ਸਿੱਖ ਹੋਣਾ ਆਉਣ ਵਾਲੇ ਸਮੇਂ 'ਚ ਕਿਤੇ ਗੁਨਾਹ ਨਾ ਬਣ ਜਾਏ ਜੀ? ਉਹ ਸਿੱਖ ਜਿਹੜਾ ਬਾਬੇ ਨਾਨਕ ਦਾ ਸੀ, ਉਹ ਸਿੰਘ ਜਿਹੜਾ ਦਸਮ ਪਾਤਸ਼ਾਹ ਦਾ ਸੀ। ਦੇਖੋ ਸਿੱਖ ਫਿਲਾਸਫੀ ਤਾਂ ਬੜੀ ਕਮਾਲ ਦੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ ਜੀ। ਹਾਂਜੀ, ਅਤੇ ਫਿਲਾਸਫੀ ਨਹੀਂ ਕਰੱਸ਼ ਹੋਇਆ ਕਰਦੀ ਕਦੇ ਵੀ ਜੀ। ਜਿਹੜੀਆਂ ਇਹੋ ਜਿਹੀਆਂ ਸਤਕਲਤ ਹੁੰਦੀਆਂ ਤਾਂ ਕਈ ਵਾਰੀ ਉਹ ਕਰੱਸ਼ ਹੋ ਜਾਂਦੀਆਂ। ਫਿਲਾਸਫੀ ਦਾ ਆਪਣਾ ਰੋਲ ਹੈ ਜੀ। ਸਿੱਖ ਇੱਕ ਵਾਰੀ ਮੇਰੇ ਖਿਆਲ ਦੇ ਵਿੱਚ ਫਿਰ ਇੱਥੋਂ ਰਿਵਾਈਵ ਹੋਣਗੇ ਜੀ। ਜੋ ਕੁਛ ਪੰਜਾਬ 'ਚ ਇਸ ਵੇਲੇ ਹੋ ਰਿਹਾ ਹੈ ਇਹ ਇਕੱਲਾ ਸਿਰਫ ਇਸ ਫਰੰਟ 'ਤੇ ਹੀ ਨਹੀਂ। ਜੇ ਤੁਸੀਂ SGPC ਦੇਖੋ, ਅਕਾਲ ਤਖ਼ਤ ਦੇਖੋ, ਅਕਾਲੀ ਦਲ ਦੇਖੋ, ਜਿਹੜੀ ਡੀਗ੍ਰੇਡੇਸ਼ਨ ਹੈ ਉਹ ਸਿੱਖ ਧਰਮ ਚਾਰੇ ਪਾਸੇ ਹੈਗੀ ਹੈ। ਅਤੇ ਤੁਹਾਨੂੰ ਲੱਗਦਾ ਅਜਿਹੇ ਮੌਕਿਆਂ 'ਚ ਜਿਹੜੇ ਲੋਕ ਕੋਝੀਆਂ ਜਿਹੜੀਆਂ ਸਾਜ਼ਿਸ਼ਾਂ ਘੜ ਦਿੰਦੇ ਨੇ ਉਹਦੀ ਇੱਕ ਮੋਟੀ ਜਿਹੜੀ ਵਜ੍ਹਾ ਹੈਗੀ ਉਹ ਵੀ ਹੈਗੀ ਕਿ ਸਾਡੀ ਜਿਹੜੀ ਸਿੱਖ ਲੀਡਰਸ਼ਿਪ ਆ ਉਹ ਮੇਨ ਕ੍ਰਾਈਸਿਸ ਉੱਥੇ ਹੈਗਾ, ਇਸ ਕਰਕੇ ਜਿਹੜੀਆਂ ਇਹ ਲੋਕ ਇੱਦਾਂ ਦੀਆਂ ਚਾਲਾਂ ਘੜ ਦਿੰਦੇ ਨੇ ਅਤੇ ਚਾਲਾਂ ਕਾਮਯਾਬ ਵੀ ਹੋ ਜਾਂਦੀਆਂ ਜੀ।
ਕਿਸੇ ਐਸਟੈਬਲਿਸ਼ ਲੀਡਰ ਨੇ ਹੁਣ ਤੱਕ ਪੰਨੂ ਸਾਹਿਬ ਦੀ ਇਸ ਚਾਲ ਦਾ ਕਾਊਂਟਰ ਨਹੀਂ ਕੀਤਾ ਜੀ ਨਹੀਂ ਉਲਟਾ ਪੰਨੂ ਸਾਹਿਬ ਨੂੰ ਹੀਰੋ ਬਣਾ ਰਹੇ ਨੇ ਉਹਨੂੰ ਹੀਰੋ ਬਣਾ ਰਹੇ ਆ ਜੀ ਚਾਹੀਦਾ ਇਹ ਸੀਗਾ ਕਿ ਨੈਰੇਟਿਵ ਉਹਦਾ ਕੁਐਸਚਨ ਕੀਤਾ ਜਾਂਦਾ ਭਾਈ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਆ ਇਹ ਡਰ ਕਿਉਂ ਜਾਂਦੇ ਆ ਸਾਡੇ ਚ ਵਿਚਾਰ ਵਾਦ ਵਿਵਾਦ ਤਰਕ ਬੇਤਰਕ ਉਹ ਵੀ ਸਾਡੇ ਸ਼ਮਤਾ ਨਹੀਂ ਰਹਿ ਗਈ ਨਹੀਂ ਅਸੀਂ ਇੱਕ ਦੂਜੇ ਨੂੰ ਗਾਲੋ ਗਾਲ ਹੀ ਹੋ ਜਾਂਦੇ ਗਾਲ ਕੱਢਣ ਤੇ ਆ ਜਾਂਦੇ ਜੀ ਆਰਾਮ ਨਾਲ ਡਿਬੇਟ ਕਿਵੇਂ ਕਰਨੀ ਹੈ ਡਿਸਕਸ ਕਿਵੇਂ ਕਰਨਾ ਇਹ ਸਾਡੇ ਚ ਮਾਦਾ ਰਿਹਾ ਨਹੀਂ ਜੇ ਅਸੀਂ ਪੜ੍ਹਦੇ ਵੀ ਨਹੀਂ ਜੀ ਜਿਸ ਅਸੀਂ ਤਾਂ ਗੁਰਬਾਣੀ ਤੋਂ ਬੇਮੁੱਖ ਹੋਏ ਲੋਕ ਹੈ ਜੀ ਅਸੀਂ ਤਾਂ ਸਿੱਖ ਤਾਂ ਆਪਸ ਚ ਵੰਡੇ ਪਏ ਬਈ ਤਾਂ ਦਸਮ ਗ੍ਰੰਥ ਮਰਨਾ ਹੈ ਨਹੀਂ ਮਰਨਾ ਜਿਸੇ ਕੌਲਾਂ ਦਿੱਤੀਆਂ ਰਹੇ ਜੀ ਉੱਥੇ ਲਾਲ ਕਿਲੇ 'ਤੇ ਝੰਡਾ ਲਾਓ ਜ਼ਿਲ੍ਹੇ 'ਚ ਹਰਾਓ ਘਰਾਂ ਦੇ ਵਿੱਚ ਲਹਿਰਾਓ ਤੁਹਾਨੂੰ ਲੱਗਦਾ ਕਿ ਜਿਹੜੀ ਇੰਡੀਅਨ ਸਟੈਬਲਿਸ਼ਮੈਂਟ ਜਾਂ ਭਾਰਤੀ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਇਹਨਾਂ ਦਾ ਫਰਜ਼ ਕੀ ਰਹਿੰਦੇ ਤਾਂ ਫਿਰ ਟਾਰਗੇਟ ਹੀ ਕਰਨਗੇ ਮੁੰਡਿਆਂ ਨੂੰ ਜੀ ਮੇਰੇ ਖਿਆਲ ਦੇ ਵਿੱਚ ਜੇ SFJ ਨੂੰ ਬੈਨ ਨਾ ਕੀਤਾ ਜਾਂਦਾ ਜੀ ਗੌਰਮੈਂਟ ਵੱਲੋਂ ਤਾਂ ਲੋਕ ਇਹਨੂੰ ਇੰਪੋਰਟੈਂਸ ਇੰਨੀ ਨਾ ਦਿੰਦੇ ਆਮ ਲੋਕ ਇਹਦੇ ਬਾਰੇ ਗੱਲ ਕਰਨ ਨੂੰ ਹੀ ਤਿਆਰ ਨੇ ਜੀ ਮੈਂ ਸੋਸ਼ਲ ਮੀਡੀਆ 'ਤੇ ਕਮੈਂਟਸ ਪੜ੍ਹੇ ਹੈ ਕਹਿੰਦੇ ਤੁਸੀਂ ਪੰਨੂ ਸਾਹਿਬ ਨੂੰ ਕਿਉਂ ਕਮੈਂਟ ਇੰਪੋਰਟੈਂਸ ਦੇ ਰਹੇ ਹੋ ਜੀ ਜਿਸ ਦਿਨ ਬੈਨ ਕੀਤਾ ਇਹਨਾਂ ਨੇ ਉਸ ਦਿਨ ਉਹ ਇੰਪੋਰਟੈਂਟ ਹੋ ਗਿਆ ਸੋ ਉਹਦੀ ਕ੍ਰੈਡੀਬਿਲਟੀ ਜਾਂ ਉਹਨੂੰ ਲੈਜੀਟੀਮੇਸੀ ਪ੍ਰੋਵਾਈਡ ਕਰ ਰਹੀ ਹੈ ਇੰਡੀਆ ਗੌਰਮੈਂਟ ਮੇਰੇ ਨਾਲ ਤਾਂ ਵੀ ਚਾਰਜ ਹੈ ਜੀ ਕੈਪਟਨ ਅਮਰਿੰਦਰ ਸਿੰਘ ਵਾਰ ਵਾਰ ਗੱਲ ਕਰ ਰਿਹਾ SFJ ਕਿੱਡਾ ਖਾਊਆ ਖੜਾ ਕੀਤਾ ਹਊਆ ਤਾਂ ਇਹ ਬਣਾ ਰਹੇ ਹੈ ਉਹ ਹੈ ਨਹੀਂ ਸੀ ਹਊਆ ਇਹਨਾਂ ਨੇ ਬਣਾਤਾ ਤੁਹਾਨੂੰ ਲੱਗਦਾ ਕਿ ਇੰਡੀਅਨ ਗੌਰਮੈਂਟ ਕਿਉਂਕਿ ਉਹਨਾਂ ਦੀ ਵੀ ਜਿਹੜਾ ਥੋਟ ਆ ਉਹ ਕਲੀਅਰ ਹਿੰਦੂ ਆ ਹਿੰਦੂਵਾਦ ਆ ਉਹ ਤਾਂ ਕਹਿ ਰਹੇ ਹਿੰਦੂ ਰਾਸ਼ਟਰ ਬਣਾਉਣਾ ਜੀ ਪੰਜਾਬ ਦੇ ਵਿੱਚ ਅਗਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਖਾਸ ਕਰਕੇ ਜਿਹੜਾ ਹਿੰਦੂ ਭਾਈਚਾਰਾ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਪੰਨੂ ਨੂੰ ਇੰਪੋਰਟੈਂਸ ਦੇ ਰਹੇ ਇਹਨਾਂ ਨਾਲ ਸੂਟ ਕਰਦੇ ਆ ਉਹਦਾ ਉਹਨੂੰ ਹੋਆ ਬਣਾਉਣਾ ਇਹਨਾਂ ਨੂੰ ਸੂਟ ਕਰਦਾ ਇਲੈਕਟ੍ਰੋਲ ਮਤਲਬ ਫਿਰ ਸਿਆਸਤ ਜੁੜ ਗਈ ਸਿਆਸਤ ਜੁੜ ਜਾਂਦੀ ਹੈ ਅਕਾਲੀ ਸਿਆਸਤ ਕਰਦੇ ਹੁਣ ਉਹ BJP ਔਰ ਕਾਂਗਰਸ ਕਰ ਰਹੀ ਹੈ ਹਾਂ ਬਿਲਕੁਲ ਲੋਕਲ ਲੈਵਲ 'ਤੇ ਸਿਆਸਤ ਹੋ ਜਾਂਦੀ ਹੈ ਉਹੀ ਸਿਚੁਏਸ਼ਨ ਫਿਰ ਡਿਵੈਲਪ ਹੋ ਰਹੀ ਹੈ ਸੋ ਇਹਨਾਂ ਸਾਰਿਆਂ ਨੂੰ ਸੂਟ ਕਰਦੀ ਗੱਲ ਹੈ ਪੰਨੂ ਨੂੰ ਵੀ ਸੂਟ ਕਰਦੀ ਹੈ ਇਹਨਾਂ ਨੂੰ ਵੀ ਸੂਟ ਕਰਦੀ ਹੈ ਅਤੇ ਪੰਜਾਬ ਦੀ ਜਨਤਾ ਕੀ ਕਰੇ ਜੀ ਪੰਜਾਬ ਦੀ ਜਵਾਨੀ ਕੀ ਕਰੇ ਜੀ ਜਵਾਨੀ ਤਾਂ ਇਹਦੇ 'ਚ ਮਾਰੀ ਜਾਏਗੀ ਨੁਕਸਾਨ ਜਵਾਨੀ ਦਾ ਅਤੇ ਪੰਜਾਬ ਦਾ ਹੈ ਇਹ ਲੋਕ ਇੰਜੋਏ ਕਰਨਗੇ ਪੰਨੂ ਸਾਹਿਬ 4 ਪੈਸੇ ਹੋਰ ਇਕੱਠੇ ਕਰ ਲੈਣਗੇ ਇਸ ਨਾਂ 'ਤੇ ਜਿਹੜੇ ਸਾਡੇ ਲੋਕਲ ਪੋਲੀਟਿਕਸ ਹੈਗੀ ਹੈ ਉਹ ਤਾਂ ਸਰਵਾਈਵ ਕਰੇਗੀ ਤਾਂ ਲੱਗਦਾ ਜੀ ਪੰਜਾਬ ਦੀ ਜਵਾਨੀ ਖਾਸ ਕਰਕੇ ਉਹਨਾਂ ਲੱਗਦਾ ਨਹੀਂ ਕਿ ਸਾਡੇ ਜਿਹੜੇ ਭੈਣ ਭਰਾ ਨੇ ਉਹ ਬਾਰਡਰਾਂ 'ਤੇ ਜਾ ਕੇ ਦੇਸ਼ ਵਾਸਤੇ ਸ਼ਹਾਦਤ ਦਾ ਜਾਂ ਪੀਂਦੇ ਨੇ ਕੁਰਬਾਨੀਆਂ ਦੇ ਰਹੀਆਂ ਅਤੇ ਅਸੀਂ ਕੋਈ ਪੁੱਠੇ ਰਾਹਾਂ 'ਤੇ ਚੱਲੀਏ ਜੀ ਨਹੀਂ ਸ਼ਹਾਦਤ ਦੇਣੀ ਬਾਰਡਰ 'ਤੇ ਮੈਂ ਥੋੜ੍ਹਾ ਤੁਹਾਡੇ ਨਾਲ ਡਿਫਰ ਕਰਦਾ ਜੀ ਇਟਸ ਪਾਰਟ ਆਫ ਦੇਅਰ ਜੋਬ ਹਾਂ ਫਿਰ ਵੀ ਚਲੋ ਉੱਥੇ ਜਾ ਕੇ ਲੜਨਾ ਦੁਸ਼ਮਣ ਲੜਦਾ ਤੁਸੀਂ ਭਰਤੀ ਇਸੇ ਕਰਕੇ ਹੋਏ ਆ ਲੜਦਾ ਉੱਥੇ ਭਰਤੀ ਮੇਰੇ ਉਹੀ ਸਵਾਲ ਹੈ ਚੱਲੇ ਚਾਹੇ ਪਾਰਟ ਆਫ ਜੋਬ ਆ ਪਰ ਅਸੀਂ ਇੱਕ ਪਾਸੇ ਤੋਂ ਉੱਥੇ ਲੋੜ ਪੈਣ ਤੇ ਜਾਣ ਵੀ ਦੇ ਦਿੰਦੇ ਨੇ ਦੇਣੀ ਪੈਣੀ ਹੈ ਨਾ ਦੇਣੀ ਪੈਣੀ ਉਹ ਦੇਸ਼ ਜੇ ਸ਼ਹੀਦੀ ਦਾ ਜਜ਼ਬਾ ਬਾਰਡਰ ਤੇ ਦੇਣ ਦਾ ਨਹੀਂ ਹੁੰਦਾ ਫਿਰ ਫੌਜ ਦੇ ਵਿੱਚ ਅਫਸਰ ਦੀਆਂ ਪੋਸਟਾਂ ਖਾਲੀ ਨਾ ਰਹਿੰਦੀਆਂ ਜੀ ਨਾ ਕਿਸੇ ਪੋਲੀਟੀਸ਼ੀਅਨ ਦਾ ਮੁੰਡਾ ਜਾਂਦਾ ਜੀ ਜੀ ਜੇ ਨਹੀਂ ਜਜ਼ਬਾ ਹੈ ਜੀ ਨਾ ਕਿਸੇ ਬਿਊਰੋਕਰੈਟ ਦਾ ਮੁੰਡਾ ਜਾਂਦਾ ਜੀ ਨਾ ਕਿਸੇ ਅਡਵਾਨੀ ਦਾ ਮੁੰਡਾ ਜਾਂਦਾ ਜੀ ਨਹੀਂ ਜਾਂਦੇ ਤਾਂ ਗਰੀਬਾਂ ਦੇ ਪੋਤੀ ਹੈ ਮਰ ਜਾਂਦੇ ਗਰੀਬਾਂ ਦੇ ਪੋਤੀ ਹੈ ਉਹ ਤਾਂ ਨੌਕਰੀ ਕਰਨ ਜਾਂਦੇ ਆ ਨੌਕਰੀ ਕਰ ਜਾਂਦੇ ਅਸੀਂ ਉਹਨਾਂ ਨੂੰ ਕਹਿੰਦੇ ਨੇ ਕੁਰਬਾਨੀ ਦੇ ਰਹੇ ਹਾਂ ਜੇ ਕੁਰਬਾਨੀ ਦੇਣੀ ਹੈ ਇਹਨਾਂ ਪੋਲੀਟੀਸ਼ੀਅਨ ਨੂੰ ਕੋ ਆਪਣੇ ਮੁੰਡੇ ਭੇਜਣ RSS ਵਾਲਿਆਂ ਨੂੰ ਕੋ ਆਪਣੇ ਡੰਡੇ ਲੈ ਕੇ ਜਾਣ ਜੀ ਸੋ ਉਹ ਨਹੀਂ ਹੈ ਗੱਲ ਪੰਜਾਬ ਦੇ ਮੁੰਡੇ ਫਿਊਚਰ ਚਾਹੁੰਦੇ ਇੱਕ ਵਧੀਆ ਉਹਨਾਂ ਨੂੰ ਵਧੀਆ ਫਿਊਚਰ ਦਿਓ ਅਤੇ ਸ਼ਾਇਦ ਇਹ ਗੱਲਾਂ ਘੱਟ ਹੋ ਜਾਣ ਸਾਡਾ ਫੋਕਸ ਉੱਥੇ ਹੈ ਹੀ ਨਹੀਂ ਪੰਜਾਬ ਦੀ ਕੋਈ ਵੀ ਸਰਕਾਰ ਇਸ ਪਾਸੇ ਨਹੀਂ ਸੋਚਦੀ ਆਪਾਂ ਦੇਖ ਰਹੇ ਹਾਂ ਜੀ ਬਿਲਕੁਲ ਦੋ ਟਰਮਾਂ ਪ੍ਰਕਾਸ਼ ਸਿੰਘ ਬਾਦਲ CM ਰਹਿ ਗਏ ਪੰਜਾਬ ਤਾਂ ਥੱਲੇ ਗਏ ਤਿੰਨ ਹੀ ਹੋ ਗਿਆ ਜੀ 97 ਵਾਲੇ ਜੀ ਵੀ ਜਿਹੜਾ ਆਉਂਦਾ ਲੁੱਟਮਾਰ ਕਰਨ ਲੱਗ ਪੈਂਦਾ ਇਸ ਵੇਲੇ ਵੀ ਸਿਚੁਏਸ਼ਨ ਉਹ ਹੀ ਹੈ ਕਿਸੇ ਕੋਈ ਬਲੂਪ੍ਰਿੰਟ ਨਹੀਂ ਹੈ ਕੋਈ ਸੋਚ ਨਹੀਂ ਹੈ ਨਵੀਂ ਕਿ ਪੰਜਾਬ ਨੂੰ ਨਵੀਂ ਦਿਸ਼ਾ ਕੀ ਦੇਣੀ ਹੈ ਜਦ ਤੱਕ ਉਹ ਸਿਚੁਏਸ਼ਨ ਨਹੀਂ ਆਉਂਦੀ ਇਹ ਇਸ ਤਰ੍ਹਾਂ ਇਹ ਗੱਲਾਂ ਚੱਲਦੀਆਂ ਰਹਿਣਗੀਆਂ ਸਾਡੇ ਵਾਸਤੇ ਸਮਾਂ ਕਿਹੜਾ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਮੋਟਾ ਸਵਾਲ ਇਹ ਹੈ ਕਿ ਪੰਜਾਬ ਦੀ ਦਿਸ਼ਾ ਔਰ ਦਸ਼ਾ ਦੋਨੇ ਖਰਾਬ ਆ ਤਾਂ ਜਦ ਕਿਸੇ ਸੂਬੇ ਦੀ ਜਾਂ ਕਿਸੇ ਸੂਬੇ ਦੇ ਭਵਿੱਖ ਦੀ ਦਿਸ਼ਾ ਔਰ ਦਸ਼ਾ ਖਰਾਬ ਹੋਵੇ ਤਾਂ ਫਿਰ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਜਿਹੜੀ ਆਪਣੀ ਦੁਕਾਨਾਂ ਚਲਾਉਣ ਵਾਸਤੇ ਇਹੋ ਜਿਹੀਆਂ ਸਾਜ਼ਿਸ਼ਾਂ ਘੜਦੇ ਨੇ ਜਿਹੜੀਆਂ ਸਾਜ਼ਿਸ਼ਾਂ ਪਹਿਲਾਂ ਹੀ ਪੰਜਾਬ ਦੀ ਜਨਤਾ ਨੇ ਭੁਗਤੀਆਂ ਨੇ ਅਤੇ ਪੰਜਾਬ ਨੇ ਬਹੁਤ ਜ਼ਿਆਦਾ ਆਪਣਾ ਨੁਕਸਾਨ ਕਰਵਾਇਆ ਬਹੁਤ ਸਾਰੀਆਂ ਕੁੱਖਾਂ ਉਜੜੀਆਂ ਸੀ ਸੁਹਾਗ ਉਜੜੇ ਸੀ ਪੰਜਾਬ ਦੇ ਜਿਹੜੇ ਦਰਿਆ ਉਹ ਵੀ ਖੂਨ ਨਾਲ ਭਰ ਗਏ ਸੀ ਅੱਗੇ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਆ
कि पंजाब खालसा चाहता है कि नहीं चाहता, लेकिन वड्डी गल है कि शायद ये भी एक वजह है कि पिछले कोई तीन दहाकों तो पंजाब नू एक जिहड़ी सही सच्ची ते सुचज्जी लीडरशिप की लोड़ सी शायद उहदी भी घाट है, इस करके जिहे लोगों के मनसूबे भी कामयाब हो जाते हैं। तुसीं बने रहो एनबी न्यूज़ दे नाल, तुहाडा बहुत बहुत धन्यवाद।